ਹਿਮਾਚਲ ਦੇ ਵਿੱਚ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਪੌਂਗ ਬੰਨ੍ਹ ਦੀ ਮਹਾਰਾਣਾ ਪ੍ਰਤਾਪ ਝੀਲ ਦਾ ਜਲ ਪੱਧਰ ਵੱਧ ਕੇ 1385.75 ਤੱਕ ਪਹੁੰਚ ਗਿਆ ਹੈ, ਜਦਕਿ ਝੀਲ ਦੀ ਸਮਰੱਥਾ 1400 ਤੱਕ ਹੈ। ਪਰ 1988 ਦੇ ਵਿੱਚ ਪੰਜਾਬ ਦੇ ਵਿੱਚ ਪੌਂਗ ਬੰਨ੍ਹ ਤੋਂ ਛੱਡੇ ਗਏ ਪਾਣੀ ਦੇ ਕਾਰਨ ਪੰਜਾਬ ਦੇ ਵਿੱਚ ਹੜ੍ਹ ਆ ਗਿਆ ਸੀ, ਜਿਸ ਕਰਕੇ ਕਾਫੀ ਨੁਕਸਾਨ ਹੋਇਆ ਸੀ। ਇਸ ਨੂੰ ਦੇਖਦੇ ਹੋਏ ਪੌਂਗ ਬੰਨ੍ਹ ਦੇ ਵਿੱਚ 1390 ਤੱਕ ਹੀ ਪਾਣੀ ਸਟੋਰ ਕੀਤਾ ਜਾਂਦਾ ਹੈ, ਜੋ ਕਿ ਖਤਰੇ ਦੇ ਨਿਸ਼ਾਨ ਤੋਂ ਹੁਣ ਸਿਰਫ ਮਹਿਜ 5 ਫੁੱਟ ਥੱਲੇ ਰਹਿ ਗਿਆ ਹੈ। ਇਸ ਸੰਬੰਧ ਦੇ ਵਿੱਚ ਜਦ ਡੀਸੀ ਹੁਸ਼ਿਆਰਪੁਰ ਈਸ਼ਾ ਕਾਲੀਆ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੇ ਸਾਰੇ ਪ੍ਰਸ਼ਾਸਨ ਨੂੰ ਪੂਰੀ ਤਰ੍ਹਾਂ ਦੇ ਨਾਲ ਤਿਆਰ ਕੀਤਾ ਹੋਇਆ ਹੈ, ਤਾਂ ਜੋ ਜੇਕਰ ਜ਼ਰੂਰਤ ਪੈਂਦੀ ਹੈ ਤਾਂ ਖਤਰੇ ਤੋਂ ਨਿਪਟਣ ਦੇ ਲਈ ਪੂਰਾ ਪ੍ਰਸ਼ਾਸਨ ਤਿਆਰ रहे। जो अभी का हमारे पास लेवल है वो 1385.11 फीट है, जिसमें कि इनफ्लो अराउंड 21,000 का है, आउटफ्लो अराउंड 10,000 का है। तो इस विच ਜਿਹੜੇ अपने ਅਸੀਂ प्लानिंग की ਕੀਤੀ है कि एक ਤਾਂ ਸਾਡਾ जो डिस्ट्रिक्ट फ्लड कंटेंजेंट प्लान है वो बिल्कुल रेडी है, उसकी ਅਸੀਂ ਸਾਰੇ ਆਫਿਸਰਸ ਦੇ ਨਾਲ ਮੀਟਿੰਗ ਕਰ ਚੁੱਕੇ ਨੇ ਲਾਸਟ ਵੀਕ, ਬਿਕਾਜ਼ ਆਪਣੇ ਜਿਹੜੇ ਜ਼ਿਆਦਾਤਰ ਏਰੀਆਜ਼ ਜਿਹੜੇ ਸੈਂਸਿਟਿਵ ਹੈ ਉਹ ਹੈ ਮੁਕੇਰੀਆਂ ਸਬ ਡਿਵੀਜ਼ਨ ਵਿੱਚ ਦਸਵਾ ਤੇ ਟਾਂਡਾ, ਤੇ ਅਸੀਂ ਉਹ ਸਾਰੇ ਹੀ ਸਬ ਡਿਵੀਜ਼ਨਸ ਦੀ ਇਹ ਮੈਪਿੰਗ ਕਰ ਦਿੱਤੀ ਹੈ ਕਿ ਕਿਹੜੇ ਪਿੰਡ ਪ੍ਰਭਾਵਿਤ ਹੋ ਸਕਦੇ ਆ ਜੇ ਲੈਵਲ ਵੱਧ ਜਾਂਦਾ ਹੈ ਐਂਡ ਰਿਲੀਜ਼ ਕੁਝ ਕਰਨਾ ਪੈਂਦਾ ਹੈ ਤਾਂ, ਤੇ ਉਹ ਸਾਰੇ ਪਿੰਡਾਂ ਦੀ ਮੈਪਿੰਗ ਹੋ ਚੁੱਕੀ ਹੈ। ਉੱਥੇ ਕਿੱਥੇ ਰਿਲੀਫ ਸੈਂਟਰਸ ਬਣਾਉਣਾ ਉਹਨਾਂ ਦੀ ਮੈਪਿੰਗ ਕੀਤੀ ਜਾ ਚੁੱਕੀ ਹੈ। ਉੱਥੇ ਕਿਹੜੇ ਅਧਿਕਾਰੀਆਂ ਦੀ ਡਿਊਟੀ ਲਾਈ ਜਾਏਗੀ ਉਹਨਾਂ ਦੇ ਨਾਲ ਮੀਟਿੰਗ ਹੋ ਚੁੱਕੀ ਹੈ। ਅਸੀਂ ਇੱਦਾਂ ਕੋਈ ਵੀ ਸਕੇਅਰ ਐਂਟੀਸਿਪੇਟ ਅਜੇ ਨਹੀਂ ਕਰ ਰਹੇ ਕਿਉਂਕਿ ਲੈਵਲਸ ਆਰ ਵੈਰੀ ਮਚ ਇਨ ਕੰਟਰੋਲ, ਬਟ क्योंकि हर इवेंचुअलिटी के नाल सानू बैटल करने के लिए तैयारी पूरी होनी चाहिए है। उस मुताबिक असी ये प्लानिंग इन सारे सैक्टर्स विच कर चुके ने एंड जो भी BBMB ਦੇ ਲੈਵਲਸ ਹੈ ਉਹ ਸਾਨੂੰ ਹਰ 2 ਆਵਰਸ ਵਿੱਚ ਸਾਡੇ ਨਾਲ ਸ਼ੇਅਰ ਹੋ ਜਾਂਦੇ ਕਿ ਕਿੰਨਾ ਆਊਟਫਲੋ ਹੈ ਕਿੰਨਾ ਇਨਫਲੋ ਹੈ। ਜ਼ਿਆਦਾਤਰ ਜੇ ਹਿਮਾਚਲ ਵਿੱਚ ਜ਼ਿਆਦਾ ਬਾਰਿਸ਼ ਹੋ ਤਾਂ ਫਿਰ ਇਹ ਹੁੰਦਾ ਕਿ ਜੀ ਲੈਵਲਸ ਇਮੀਡੀਏਟਲੀ ਥੋੜਾ ਰਾਈਜ਼ ਕਰਦੇ हैं, ਜਿੱਦਾਂ 17th ਐਂਡ 18th ਅਗਸਤ ਨੂੰ ਜਦ ਕਾਫੀ ਬਾਰਿਸ਼ ਸੀਗੀ ਤਾਂ ਇਨਫਲੋ ਕਾਫੀ ਸੀਗਾ, ਬਟ ਹੁਣ ਇਨਫਲੋ ਹੈਜ਼ ਰਿਡਿਊਸਡ ਐਂਡ ਵੀ ਡੋਂਟ ਐਂਟੀਸਿਪੇਟ ਐਨੀ ਇਮੀਡੀਏਟ ਪ੍ਰੋਬਲਮ ਐਜ਼ ਆਫ ਨਾਓ, ਬਟ ਐਨੀ ਇਵੈਂਚੁਅਲਿਟੀ ਵੀ ਆਰ ਟੋਟਲੀ ਪ੍ਰੀਪੇਅਰਡ। ਹੁਸ਼ਿਆਰਪੁਰ ਤੋਂ ਅਸ਼ਵਨੀ ਕੁਮਾਰ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ TV NRI।